ਵਾਹਿਗੁਰੂ ਜੀ ਕੀ ਫਤਿਹ। ਸਿੱਖ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਹੀ ਨਿੱਘਾ ਸਵਾਗਤ ਕਰਦੇ ਹਾਂ ਜੀ। ਤੇ ਅੱਜ ਦਾ ਪ੍ਰੋਗਰਾਮ ਅਸੀਂ ਜਿਹੜੇ ਕਿ ਜਾਣਕਾਰੀ ਭਰਪੂਰ ਪ੍ਰੋਗਰਾਮ ਹੈਗਾ ਤੇ ਅੱਜ ਦੀ ਜਿਹੜੀ ਜਾਣਕਾਰੀ ਹੈਗੀ ਸਾਡੇ ਅੱਜ ਦੇ ਮਹਿਮਾਨ ਉਹਨਾਂ ਦੇ ਪਾਸੋਂ ਆਪਾਂ ਲੈਣੀ ਹੈਗੀ ਤੇ ਤੁਹਾਡੇ ਨਾਲ ਸਾਂਝੀ ਕਰਨੀ ਆ। ਸੋ ਅੱਜ ਦੇ ਸਾਡੇ ਜਿਹੜੇ ਗੈਸਟ ਨੇ ਉਹ ਹੈਗੇ ਨੇ ਜੀ ਸਿੱਖ ਹਿਸਟੋਰੀਅਨ ਨੇ ਤੇ ਨਾਲ ਦੀ ਨਾਲ ਸਿੱਖ ਮਿਊਜ਼ੀਅਮ ਦੇ ਡਾਇਰੈਕਟਰ ਵੀ ਨੇ, ਆਥਰ ਵੀ ਨੇ ਤੇ ਇਸ ਮਿਊਜ਼ੀਅਮ ਦੇ ਜ਼ਰੀਏ ਪਿਛਲੇ 20 ਸਾਲਾਂ ਤੋਂ ਉਹ ਜਿਹੜੀ ਸਿੱਖ ਹੈਰੀਟੇਜ ਤੇ ਹਿਸਟਰੀ ਨੂੰ ਪ੍ਰਮੋਟ ਕਰ ਰਹੇ ਨੇ ਪੂਰੀ ਦੁਨੀਆ ਦੇ ਵਿੱਚ। ਸੋ ਉਹਦੇ ਬਾਰੇ ਅਸੀਂ ਜਾਣਕਾਰੀ ਲਵਾਂਗੇ ਤੇ ਜੇ ਅਸੀਂ ਅੱਜ ਜਿਹੜੀ ਮੇਨ ਗੱਲਬਾਤ ਕਰਨੀ ਹੈਗੀ ਉਹਨਾਂ ਵੱਲੋਂ ਇੱਕ ਬੁੱਕ ਪਬਲਿਸ਼ ਕੀਤੀ ਗਈ ਹੈਗੀ ਆ, ਬੁੱਕ ਲਿਖੀ ਗਈ ਹੈਗੀ ਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੇ ਅੱਜ ਦੇ ਸ਼ੋਅ ਦੇ ਵਿੱਚ ਮੇਰਾ ਸਾਥ ਦੇ ਰਹੇ ਨੇ ਗੁਰਪ੍ਰੀਤ ਕੌਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਮਨ ਤੇ ਸਾਡੇ ਅੱਜ ਦੇ ਜਿਹੜੇ ਗੈਸਟ ਹੈਗੇ ਗੁਰਿੰਦਰ ਸਿੰਘ ਮਾਨ, ਜਿਨ੍ਹਾਂ ਦੇ ਬਾਰੇ ਮੈਂ ਗੱਲ ਕਰ ਰਹੀ ਸੀਗੀ ਕਿ ਸਿੱਖ ਜਿਹੜੇ ਕਿ ਆਥਰ ਵੀ ਨੇ ਤੇ ਹਿਸਟੋਰੀਅਨ ਵੀ ਨੇ, ਉਹਨਾਂ ਨਾਲ ਫਤਿਹ ਬੁਲਾਉਣੀ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਡਾ ਸਵਾਗਤ ਕਰਦੇ ਹਾਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ। ਤੇ ਅਸੀਂ ਅੱਜ ਜਿਹੜੀ ਗੱਲਬਾਤ ਕਰਨੀ ਹੈਗੀ ਆ ਖਾਸ ਤੌਰ ਤੇ ਜਿਹੜੀ ਤੁਹਾਡੇ ਵੱਲੋਂ ਬੁੱਕ ਲਿਖੀ ਗਈ ਹੈਗੀ ਆ ਦ ਬ੍ਰਿਟਿਸ਼ ਐਂਡ ਦ ਸਿੱਖਸ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੇ ਸਭ ਤੋਂ ਪਹਿਲਾਂ ਤਾਂ ਤੁਸੀਂ ਇੱਕ ਸਟਾਰਟਿੰਗ ਦੇ ਵਿੱਚ ਆਪਣੇ ਬਾਰੇ ਸਾਡੇ ਦਰਸ਼ਕਾਂ ਨੂੰ ਥੋੜਾ ਜਿਹਾ ਜਾਣੂ ਕਰਵਾਓ ਕਿ ਤੁਸੀਂ ਸਿੱਖ ਹਿਸਟਰੀ ਬਾਰੇ, ਸਿੱਖ ਹੈਰੀਟੇਜ ਬਾਰੇ ਰਿਸਰਚ ਕਰਦੇ ਹੋ ਤਾਂ ਕੀ ਕਹਿਣਾ ਚਾਹੋਗੇ ਜੀ। ਪਹਿਲਾਂ ਸਾਰੇ ਜਿੱਦਾਂ ਸਵਾਗਤ ਕਰਨਾ ਸਾਰੇ ਜਿੱਦਾਂ ਸਿੱਖ ਚੈਨਲ ਵਿਊਅਰਸ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਮੇਰੀ ਜਿੱਦਾਂ ਖਾਸ ਸੀਗੀ ਪਹਿਲਾਂ ਤੋਂ, ਜਿੱਦਾਂ ਮੈਂ ਕਾਫੀ ਧਰਮ ਜਿੱਦਾਂ ਸਟੱਡੀ ਕੀਤੇ ਸੀ, ਜਿੱਦਾਂ ਆਪਾਂ ਆਮ ਕਹੀਏ ਜਿੱਦਾਂ ਕ੍ਰਿਸਚੀਅਨਿਟੀ, ਮੁਸਲਮਾਨ ਦੇ ਧਰਮ ਵਾਸਤੇ, ਹੋਰ ਵੀ ਜਿੱਦਾਂ ਧਰਮ ਵਾਸਤੇ। ਤਾਂ ਮੇਰੀ ਖਾਸ ਸੀਗੀ ਜਿੱਦਾਂ ਫਿਰ ਇਹ ਪਹਿਲਾਂ ਹੋਰ ਵੀ ਜਿੱਦਾਂ ਰਿਲੀਜਨ ਤੋਂ ਪੜ੍ਹ ਕੇ ਫਿਰ ਆਪਾਂ ਮਗਰੋਂ ਆਪਾਂ ਸਿੱਖ ਹਿਸਟਰੀ ਜਿੱਦਾਂ ਆਪਾਂ ਧਿਆਨ ਦਈਏ। ਤਾਂ ਜਿੱਦਾਂ ਕਾਫੀ ਜਿੱਦਾਂ ਚਾਈਨੀਜ਼ ਰਿਲੀਜਨ ਵੀ ਜਿੱਦਾਂ ਸਟੱਡੀ ਕੀਤੇ ਸੀਗੇ, ਹੋਰ ਵੀ ਜਿੱਦਾਂ ਹੈਰੀਟੇਜ ਆਪਾਂ ਜਿੱਦਾਂ ਸਟੱਡੀ ਕੀਤੇ ਸੀਗੇ ਅਰਾਊਂਡ ਦ ਵਰਲਡ। ਤਾਂ ਮੈਂ ਚਾਹੁੰਦਾ ਸੀਗਾ ਫਿਰ ਜਿੱਦਾਂ ਮੈਂ ਸ਼ੁਰੂ ਕੀਤਾ ਸੀਗਾ ਜਿੱਦਾਂ 1997 ਦੇ ਵਿੱਚ 1997 ਦੇ ਵਿੱਚ ਮੈਂ ਸ਼ੁਰੂ ਹੋਇਆ ਸੀਗਾ ਇਨ ਟਰਮਸ ਆਫ ਸਿੱਖ ਹਿਸਟਰੀ। ਤਾਂ ਮੈਂ ਚਾਹੁੰਦਾ ਸੀਗਾ ਜਿੱਦਾਂ ਆਪਾਂ ਹੁਣ ਨਵੀਆਂ ਚੀਜ਼ਾਂ ਆਪਾਂ ਕਿੱਦਾਂ ਕੱਢ ਸਕਦੇ ਹਾਂ, ਜਿੱਦਾਂ ਪੁਰਾਣੇ ਦਿਨਾਂ ਦੇ ਵਿੱਚ ਜਿੱਦਾਂ ਇਨਫੋਰਮੇਸ਼ਨ ਜਿਹੜੀ ਮਿਲਦੀ ਸੀ ਉਹੀ ਇਨਫੋਰਮੇਸ਼ਨ ਜਿੱਦਾਂ ਸੇਮ ਜਿੱਦਾਂ ਸੀ। ਤਾਂ ਮੈਂ ਚਾਹੁੰਦਾ ਸੀਗਾ ਜਿੱਦਾਂ ਸਾਨੂੰ ਫੀਲਡ ਦੇ ਵਿੱਚ ਜਾਣਾ ਚਾਹੀਦਾ ਜਿੱਥੇ ਕੋਈ ਬੈਟਲ ਹੋਵੇ ਜਾਂ ਉੱਥੇ ਕੋਈ ਇਤਿਹਾਸ ਦੀ ਕੋਈ ਚੀਜ਼ ਹੋਵੇ, ਉੱਥੇ ਜਾ ਕੇ ਸਾਨੂੰ ਆਪ ਹੀ ਜਾਣਾ ਚਾਹੀਦਾ ਰਿਸਰਚ ਕਰਨ ਨੂੰ। ਤਾਂ ਮੈਂ ਮਾਸਟਰਸ ਡਿਗਰੀ ਕੀਤੀ ਸੀਗੀ ਉਹ ਟਾਈਮ ਤੇ। ਤਾਂ ਮਾਸਟਰਸ ਡਿਗਰੀ ਕਰਕੇ ਫਿਰ ਮੈਂ ਜਿੱਦਾਂ ਕਾਫੀ ਜਿੱਦਾਂ ਅਜੀਬਗਾਰ ਨਾਲ ਵੀ ਜਿੱਦਾਂ ਮੈਂ ਮਿਲਿਆ ਹੋਇਆ UK ਦੇ ਵਿੱਚ ਅਰਾਊਂਡ ਦ ਵਰਲਡ। ਤਾਂ ਜਿੱਦਾਂ ਪੁਰਾਣੇ ਇਤਿਹਾਸ, ਸਿੱਖ ਰੈਲਿਕਸ, ਸਿੱਖ ਆਰਟੀਫੈਕਟਸ ਵਾਸਤੇ ਵੀ ਜਿੱਦਾਂ ਕਾਫੀ ਖੋਜ ਕੀਤੀ ਹੋਈ ਆ। ਤਾਂ ਮੈਂ ਚਾਹੁੰਦਾ ਸੀਗਾ ਫਰੈਸ਼ ਚੀਜ਼ਾਂ ਆਪਾਂ ਕੱਢੀਏ ਜਿਹੜਾ ਆਮ ਲੋਕ ਸੰਗਤ ਨੂੰ ਨਹੀਂ ਪਤਾ, ਆਮ ਸਾਡੀ ਕੌਮ ਨੂੰ ਨਹੀਂ ਪਤਾ। ਉਹਦੇ ਵਾਸਤੇ ਜਿੱਦਾਂ ਸਾਡੀ ਕੌਮ ਜਿੱਦਾਂ ਉੱਚੀ ਨਹੀਂ ਹੁੰਦੀ ਆ, ਨਿਊ ਇਨਫੋਰਮੇਸ਼ਨ, ਨਿਊ ਰਿਸਰਚ ਜਿੱਦਾਂ ਕਹਿੰਦੇ ਆ। ਰਾਈਟ। ਸੋ ਬੁੱਕ ਦੇ ਜਿਹੜਾ ਟਾਈਟਲ ਹੈਗਾ ਜੀ ਜੀ ਮੈਂ ਪੁੱਛਣ ਵਾਲੀ ਸੀ ਕਿ ਜਿਹੜਾ ਟਾਈਟਲ ਆ ਉਹ ਕਾਫੀ ਸੈਲਫ ਐਕਸਪਲੇਨੇਟਰੀ ਹੈਗਾ ਆ, ਦ ਬ੍ਰਿਟਿਸ਼ ਐਂਡ ਦ ਸਿੱਖਸ। ਪਰ ਮੈਂ ਪੁੱਛਣ ਵਾਲੀ ਸੀ that although we know from the title that Britishers and the Sikhs ਦੇ ਜਿਹੜਾ ਰਿਲੇਸ਼ਨਸ਼ਿਪ ਹੈ ਉਹਦੇ ਬਾਰੇ ਗੱਲ ਕਰਦੀ ਆ ਬੁੱਕ, ਐਂਡ ਤੁਸੀਂ ਸਮਝਾਇਆ ਕਿ ਕਿੱਦਾਂ ਹਿਸਟਰੀ ਬਾਰੇ ਗੱਲ ਕਰਦੀ ਆ, ਬਟ ਫਿਰ ਵੀ ਇਹ ਬੁੱਕ ਬਾਰੇ ਤੁਸੀਂ ਹੋਰ ਦੱਸੋ ਕਿ ਵਾਈਡਲੀ ਇਹ ਕਿੱਦਾਂ ਦੀ ਇਨਫੋਰਮੇਸ਼ਨ ਇਹਦੇ ਵਿੱਚ ਹੈਗੀ ਆ। ਠੀਕ ਆ। ਸੋ ਮੈਂ ਚਾਹਣਾ ਸੀਗਾ ਕਿਤਾਬ ਲਿਖਣੀ ਨੂੰ, ਉੱਦਾਂ ਤਾਂ ਇਨਫੋਰਮੇਸ਼ਨ ਐਂਡ ਰਿਸਰਚ ਜਿਹੜੀ ਕਿਤਾਬ ਵਿੱਚ ਹੈਗੀ ਆ, ਇਟਸ ਇਨਫੋਰਮੇਸ਼ਨ ਜਿਹੜਾ ਮੈਂ ਰਿਸਰਚ ਕੀਤਾ ਫॉर about 10-15 years। ਸੋ ਮੈਂ ਜਦੋਂ ਪਹਿਲਾਂ ਆਪਣਾ ਮਾਸਟਰ ਡਿਗਰੀ ਕਰਦਾ ਸੀਗਾ ਉਦੋਂ ਤੋਂ ਹੀ ਮੈਂ ਜਿੱਦਾਂ ਬ੍ਰਿਟਿਸ਼ ਸੋਰਸਿਸ ਬਹੁਤ ਲੱਭੇ ਸੀਗੇ, ਜਿੱਦਾਂ 18th ਸੈਂਚੁਰੀ ਦਾ 13ਵੀਂ ਸਦੀ ਆਪਾਂ ਕਹਿੰਦੇ ਆ, 19th ਸੈਂਚੁਰੀ, 20th ਸੈਂਚੁਰੀ। ਉਹਦਾ ਆਹ ਕਿਤਾਬ 1700 ਤੋਂ ਲੈ ਕੇ 1900 ਤੱਕ ਚੱਲਦੀ ਆ। ਤਾਂ ਮੈਂ ਚਾਹੁੰਦਾ ਸੀਗਾ ਇਹ ਜਿਹਦਾ ਰਿਲੇਸ਼ਨਸ਼ਿਪ ਜਿਹੜਾ ਹੈਗਾ ਬ੍ਰਿਟਿਸ਼ ਐਂਡ ਸਿੱਖਸ ਵਾਸਤੇ ਉਹ ਆਪਾਂ 18th ਸੈਂਚੁਰੀ ਤੋਂ ਸ਼ੁਰੂ ਕਰਨਾ ਚਾਹੀਦਾ ਆ, ਬਿਕਾਜ਼ ਆਮ ਲੋਕਾਂ ਨੂੰ ਨਹੀਂ ਪਤਾ ਬ੍ਰਿਟਿਸ਼ ਨਾਲ ਸਿੱਖਾਂ ਦਾ ਕੀ ਰਿਲੇਸ਼ਨਸ਼ਿਪ ਸੀਗਾ। ਉਹ ਟਾਈਮ ਜਿਹੜਾ 18th ਸੈਂਚੁਰੀ ਹੈਗਾ ਬਹੁਤ ਇੰਪੋਰਟੈਂਟ ਹੈਗਾ ਸਿੱਖ ਇਤਿਹਾਸ ਵਾਸਤੇ। ਸੋ ਜਿੱਦਾਂ ਸਾਨੂੰ ਪਤਾ ਜਿੱਦਾਂ ਬੰਦਾ ਬਹਾਦਰ ਸਿੰਘ ਸ਼ਹੀਦ ਹੋਏ ਸੀਗੇ ਉਹ ਟਾਈਮ ਤੇ, ਸਿੱਖ ਮਿਸਲਾਂ ਦਾ ਜਿੱਦਾਂ ਰਾਜ ਸ਼ੁਰੂ ਹੋਇਆ ਸੀਗਾ ਐਂਡ ਤੇ 18th ਸੈਂਚੁਰੀ ਤੇ। ਫਿਰ ਰਣਜੀਤ ਸਿੰਘ ਦਾ ਜਿੱਦਾਂ ਕਾਫੀ ਜਿੱਦਾਂ ਰਾਈਜ਼ ਜਿੱਦਾਂ ਆਪਾਂ ਕਹਿੰਦੇ ਸੀਗੇ ਹੋਇਆ ਸੀਗਾ। ਉਹ ਟਾਈਮ ਵਿੱਚ ਈਸਟ ਇੰਡੀਆ ਕੰਪਨੀ ਵੀ ਜਿੱਦਾਂ ਬਹੁਤ ਜਿੱਦਾਂ ਰਾਈਜ਼ ਹੁੰਦੀ ਸੀਗੀ। ਤਾਂ ਉਹ ਟਾਈਮ ਤੇ ਜਦੋਂ ਆਪਾਂ ਮੁਗਲਾਂ ਦੇ ਆਪਾਂ ਗੱਲ ਕਰਦੇ ਹਾਂ, ਸਾਨੂੰ ਕਾਫੀ ਜਿੱਦਾਂ ਪਤਾ ਮੁਗਲਾਂ ਨੇ ਕਿੰਨਾ ਜਿੱਦਾਂ
ਨੁਕਸਾਨ ਕੀਤਾ ਸਾਡੇ ਕੌਮ ਨੂੰ। ਉੱਦਾਂ ਇੱਕ ਹੋਰ ਵੀ ਹੈਗਾ, ਅਫਗਾਨਸ ਵੀ ਜਿੱਦਾਂ ਬਹੁਤ ਜਿੱਦਾਂ ਇੰਡੀਆ ਨੂੰ ਹਮਲੇ ਬਹੁਤ ਕਰਦੇ ਸੀਗੇ। ਸੋ ਉਹਦਾ ਅਬਦਲੀ ਦਾ ਨਾਂ ਆਉਂਦਾ, ਨਦੇਸ਼ ਸ਼ਾਹ ਦਾ ਨਾਂ ਆਉਂਦਾ ਆ। ਸੋ ਉਹਦੇ ਵਾਸਤੇ ਮੈਂ ਲਿਖਣਾ ਸੀਗਾ, ਜਦੋਂ ਇੱਕ ਮਿਸਲ ਜਦੋਂ ਫੋਰਮੇਸ਼ਨ ਉਹਨਾਂ ਦਾ ਹੋਇਆ ਸੀਗਾ, ਬ੍ਰਿਟਿਸ਼ ਕੀ ਸੋਚਦੇ ਸੀਗੇ। ਸੋ ਵੈਰੀ ਇੰਟਰਸਟਿੰਗ, ਜਿੱਦਾਂ ਮੈਂ ਕਿਤਾਬ ਦੇ ਵਿੱਚ ਲਿਖਦਾ ਆ, ਇਨ ਟਰਮਸ ਆਫ ਬ੍ਰਿਟਿਸ਼ ਸਿੱਖਾਂ ਨੂੰ ਇੰਨਾ ਜਿੱਦਾਂ ਸਮਝਦੇ ਸੀਗੇ, ਇਹ ਸਿੱਖ ਜਿਹੜੇ ਹੈਗੇ ਆ, ਇਹ ਆ ਜਿਹੜੇ ਅਫਗਾਨੀਆਂ ਨੂੰ ਜਿੱਦਾਂ ਸਟਾਪ ਕਰਦੇ ਬਾਰਡਰ ਤੇ, ਜਿੱਦਾਂ ਪਾਕਿਸਤਾਨ ਦੀ ਬਾਰਡਰ ਜਿੱਦਾਂ ਹੁਣ ਹੈਗੀ ਆ, ਇਹ ਸਿੱਖੀ ਆ ਜਿਹੜੇ ਬੰਦੇ ਸਾਰੇ ਇੰਡੀਆ ਦੇ ਵਿੱਚ ਜਿੱਦਾਂ ਇਹ ਬੰਦਿਆਂ ਨੂੰ ਸਟਾਪ ਕਰ ਸਕਦੇ ਆ। ਤਾਂ ਇਹ ਜਿੱਦਾਂ ਰੈਕੋਰਡਸ ਮੈਂ ਲਿਖੇ ਹੋਏ ਆ, ਗੋਰੇ ਕੀ ਲਿਖਦੇ ਸੀਗੇ, ਸਿੱਖਾਂ ਦਾ ਜਿੱਦਾਂ ਫੌਜ ਕਿੰਨੀ ਤਕੜੀ ਸੀਗੀ, ਉਹਦੇ ਵਾਸਤੇ। ਸੋ ਆਈ ਥਿੰਕ ਇਟਸ ਅ ਵੈਰੀ ਇੰਪੋਰਟੈਂਟ ਸਟਾਰਟਿੰਗ ਪੁਆਇੰਟ ਜਿੱਦਾਂ ਇਹ ਕਿਤਾਬ ਦੇ ਵਿੱਚ। And you use ਸੋ the word myth. ਜੀ ਮੈਂ ਇੱਕ ਕੁਐਸਚਨ ਪੁੱਛਣਾ ਚਾਹੁੰਦੀ ਸੀਗੀ ਕਿ ਜਿਹੜੀ ਤੁਸੀਂ ਬੁੱਕ ਦਾ ਤੁਹਾਡੇ ਕਵਰ ਹੈਗਾ, ਬਾਬਾ ਬਕੇਲ ਸਿੰਘ ਦੀ ਜਿਹੜੀ ਪਿਕਚਰ ਤੁਸੀਂ ਲਗਾਈ ਹੋਈ ਆ ਕਵਰ ਦੇ ਉੱਪਰ, ਕਿਉਂਕਿ ਤੁਸੀਂ ਗੱਲ ਕੀਤੀ ਹਾਂਜੀ। ਮਹਾਰਾਜਾ ਰਣਜੀਤ ਸਿੰਘ ਦੀ। ਮਹਾਰਾਜਾ ਰਣਜੀਤ ਸਿੰਘ ਨੇ ਸਿੱਖਾਂ ਦੇ ਜਿਹੜੇ ਕਿ ਇੱਕ ਸਿੱਖ ਵਜੋਂ ਕਾਫੀ ਆਪਾਂ ਉਹਨਾਂ ਨੂੰ ਜਾਣਦੇ ਹੈਗੇ ਆ, ਉਹਨਾਂ ਨੇ ਰਾਜ ਕੀਤਾ ਇੰਨੇ ਸਾਲ ਤੇ ਸਿੱਖੀ ਨੂੰ ਪ੍ਰਮੋਟ ਕੀਤਾ ਤੇ ਬਹੁਤ ਸਾਰੇ ਸਿੱਖ ਕੰਮਾਂ ਦੇ ਵਿੱਚ, ਸਿੱਖੀ ਦੇ ਵਿੱਚ ਬਹੁਤ ਉਹਨਾਂ ਨੇ ਲੈ ਕੇ ਆਉਂਦੀ ਹੈ। ਆਪਾਂ ਇਹ ਕਹਿ ਸਕਦੇ ਕਿ ਜਦੋਂ ਕਿਸੇ ਸਿੱਖੀ ਦੀ ਗੱਲ ਆਉਂਦੀ ਜਾਂ ਸਿੱਖ ਦੀ ਗੱਲ ਆਉਂਦੀ ਤਾਂ ਮਹਾਰਾਜਾ ਰਣਜੀਤ ਸਿੰਘ ਦਾ ਨਾਮ ਪਹਿਲੇ ਨੰਬਰ ਤੇ ਆਉਂਦਾ ਹੈਗਾ। ਸੋ ਤੁਸੀਂ ਬਾਬਾ ਬਕੇਲ ਸਿੰਘ ਦੀ ਜਿਹੜੀ ਪਿਕਚਰ ਲਗਾਈ ਹੈਗੀ ਆ, ਇਹਦੇ ਪਿੱਛੇ ਕੀ ਕਾਰਨ ਹੈਗਾ, ਕੀ ਰੀਜ਼ਨ ਹੈਗਾ? ਹਾਂਜੀ, ਦੇਖੋ ਇਹ ਗੱਲ ਜਦੋਂ ਆਪਾਂ ਸਿੱਖ ਹਿਸਟਰੀ ਆਪਾਂ ਦੇਖਦੇ ਆ, 2-3 ਨਾਂ ਜਿੱਦਾਂ ਉੱਚੇ ਹੋ ਜਾਂਦੇ ਆ ਜਦੋਂ ਆਪਾਂ ਸੋਚਦੇ ਆ। ਜਿੱਦਾਂ ਸਿੱਖ ਐਮਪਾਇਰ ਵਾਸਤੇ ਆਪਾਂ ਸੋਚਦੇ ਆ ਰਣਜੀਤ ਸਿੰਘ, ਸਮਟਾਈਮਸ ਆਪਾਂ ਬੰਦਾ ਸਿੰਘ ਬਹਾਦਰ ਦੇ ਨਾਂ ਲੈਂਦੇ। ਮੈਂ ਚਾਹੁੰਦਾ ਸੀਗਾ ਜੀ। ਜਿੱਦਾਂ ਉਹ ਨਾਂ ਸਾਨੂੰ ਜਿੱਦਾਂ ਫੋਕਸ ਕਰਨਾ ਚਾਹੀਦਾ, ਜਿਹੜੇ ਇੰਪੋਰਟੈਂਟ ਹੋਰ ਵੀ ਚੀਜ਼ਾਂ ਹੈਗੀਆਂ ਸਿੱਖ ਕੌਮ ਦੇ ਵਿੱਚ, ਸਿੱਖ ਇਤਿਹਾਸ ਵਿੱਚ, ਜਿੱਦਾਂ ਆਮ ਲੋਕਾਂ ਨੂੰ ਨਹੀਂ ਪਤਾ। ਤਾਂ 1783 ਵਿੱਚ, 1783 ਦੇ ਵਿੱਚ, 1783 ਉੱਥੇ ਸਿੱਖਾਂ ਮਿਸਲਾਂ ਨੇ, ਜਿੱਦਾਂ ਬਾਬਾ ਬਗੇਲ ਸਿੰਘ, ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜੀਆ, ਹੋਰ ਵੀ ਮਿਸਲ ਉੱਥੇ ਹਮਲਾ ਕੀਤਾ ਸੀਗਾ ਦਿੱਲੀ ਦੇ ਵਿੱਚ। ਸੋ ਮੈਂ ਚਾਹੁੰਦਾ ਸੀਗਾ ਇਹ ਜਿੱਦਾਂ ਕਿਤਾਬ ਜਿਹੜੀ ਹੈਗੀ ਆ, ਸਾਨੂੰ ਬਗੇਲ ਸਿੰਘ ਦੇ ਜਿੱਦਾਂ ਫੋਟੋ ਆਪਾਂ ਦੇਣੀ ਸੀਗੀ, ਜਸਟ ਟੂ ਲੈਟ ਐਜੂਕੇਟ, ਜਸਟ ਟੂ ਟੈਲ, ਜਿੱਦਾਂ ਯੰਗਸਟਰ ਵੀ ਜਿੱਦਾਂ ਨਹੀਂ ਪਤਾ। ਮੈਂ ਤਾਂ ਕਹਿੰਦਾ ਆਮ ਲੋਕ ਦਿੱਲੀ ਦੇ ਵਿੱਚ ਵੀ ਨਹੀਂ ਪਤਾ ਸਿੱਖਾਂ ਨੇ ਹਮਲਾ ਕੀਤਾ ਸੀਗਾ in 1783। ਤਾਂ ਉਹਦੇ ਵਾਸਤੇ ਮੈਂ ਹੋਮੇਜ ਜਿੱਦਾਂ ਪੇ ਕਰਨਾ ਸੀਗਾ ਟੂ these great leaders of our qawm who have never been given the ਜਿੱਦਾਂ light ਜਿੱਦਾਂ ਆਪਾਂ ਕਹਿੰਦੇ ਆ in Sikh history. So we need to ਜਿੱਦਾਂ go back to our ਪੁਰਾਣੇ sources and just to make sure that ਜਦੋਂ ਆਪਾਂ ਸਿੱਖ ਹਿਸਟਰੀ ਦੀ ਗੱਲ ਕਰਦੇ ਆ, ਇੱਕ ਦੋ ਨਾਂ ਨਹੀਂ ਜਿੱਦਾਂ ਉੱਚੇ ਨੂੰ ਕਰਨਾ ਚਾਹੀਦਾ। We should give recognition to all the leaders who have kind of paved the way to our qawm to this day. Right. And that is why you take the name of a lot of missiles in there. What I was going to ask you previously is that you use the word missile, which stands for the states in Punjab. So what is this exact relationship that this book describes about the various princely states with the British Empire? Okay, so missile, we'll just describe the missiles. So missiles, there's different definitions of the word missiles. Some people call it an army, some people call it a confederation, but basically the missiles were actually independent units which kind of separated all over Punjab. Some people say there were 12 missiles. We refer to 11 missiles plus Patiala. We call it 11 plus 1, so 12. But what happened was that each missile had an independent leader. So up in near the Pakistan side, for instance, we had individuals like Charat Singh Sukrachakia, who was the grandfather of Ranjit Singh. So in the Satluj states, all the way up to Jamuna, the Krora Singha missile was very predominant, which is Bghel Singh's missile. So each missile kind of had a separate area, all of Punjab, in the late 18th century. But this territory changed as well. So ਜਦੋਂ ਹਮਲੇ ਹੁੰਦੇ ਸੀਗੇ between the different areas and different armies, the states did change as well. And sometimes ਸਾਨੂੰ army ਪਤਾ ਆ, there was inter-missile rivalry as well. So sometimes the missiles used to fight amongst themselves. But we need to take the lessons from the missile period to what we should understand now, because the Sikh missiles paved the way for Ranjit Singh. And then Ranjit Singh's period eventually paved the way in terms of actually how important a Sikh state is. And in this day and age, we talk about having an independent state,
but we've got to recognize that we actually had a Sikh state. We had our own kind of sovereignty at that time. So it just shows you how the development took place between the 18th and 19th century as well within this book. Right. And ਸੋ each ਤੁਸੀਂ 17th ਸੈਂਚੁਰੀ ਦੀ ਤੇ 18th ਸੈਂਚੁਰੀ ਦੀ ਗੱਲ ਕੀਤੀ ਆ, ਸੋ ਇਸ ਬੁੱਕ ਦੇ ਨੂੰ ਲਿਖਣ ਦੇ ਲਈ ਤੁਹਾਨੂੰ ਕਿੰਨਾ ਕੁ ਰਿਸਰਚ ਕਰਨਾ ਪਿਆ ਸੀ, ਕਿੰਨਾ ਸਮਾਂ ਲੱਗਿਆ ਇਸ ਬੁੱਕ ਨੂੰ ਲਿਖਣ ਦੇ ਲਈ? ਹਾਂਜੀ, ਉਹਦਾ ਤਾਂ ਕਾਫੀ ਸੋਰਸਿਸ ਮੇਰੇ ਤੋਂ ਜਿੱਦਾਂ ਤਾਂ ਪਹਿਲਾਂ ਹੈਗੇ ਆ, ਮਾਈ ਰਿਸਰਚ ਗੋਜ਼ 20 years ਜਿੱਦਾਂ ਆਪਾਂ ਕਹਿੰਦੇ ਆ, ਉੱਦਾਂ ਸਪੈਸੀਫਿਕਲੀ ਆ ਕਿਤਾਬ ਲਈ ਮੈਂ ਜਿੱਦਾਂ ਦਿੱਲੀ ਗਿਆ ਸੀਗਾ। I went to ਦਿੱਲੀ because for two reasons ਜਿੱਦਾਂ ਕਹਿੰਦੇ ਆ। ਇੱਕ ਸੀਗਾ ਜਿੱਦਾਂ ਮੈਂ ਬੰਦਾ ਸਿੰਘ ਬਹਾਦਰ ਦੀ ਮੈਂ ਸ਼ਹੀਦੀ ਅਸਥਾਨ ਤੇ ਜਾਣਾ ਸੀਗਾ, ਬਿਕਾਜ਼ ਆਮ ਲੋਕ ਕਹਿੰਦੇ ਆ ਜਿੱਦਾਂ ਰੈੱਡ ਫੋਰਟ ਤੇ ਕਿਤੇ ਉੱਥੇ ਸ਼ਹੀਦ ਹੋਇਆ ਸੀਗਾ। ਉੱਦਾਂ ਇੱਕ ਸ਼ਹਿਰ ਹੈਗਾ ਮਰੋਲੀ ਕਹਿੰਦੇ ਆ, ਐਂਡ ਇਟਸ ਆਪਾਂ ਇਮੇਜ ਵੀ ਆਪਾਂ ਦਿਖਾ ਸਕਦੇ ਹੈਗੇ ਆ ਹੁਣ ਸਕਰੀਨ ਤੇ ਵੀ। ਮਰੋਲੀ ਜਿੱਦਾਂ ਹੈਗਾ ਉਹ ਵੀ ਜਿੱਦਾਂ ਕਾਫੀ ਜਿੱਦਾਂ ਇੰਨਾ ਮਸ਼ਹੂਰ ਨਹੀਂ ਜਿੰਨਾ ਹੋਣਾ ਚਾਹੀਦਾ। ਉੱਥੇ ਜਿੱਦਾਂ ਸ਼ਹੀਦ ਹੋਏ ਸੀਗੇ ਜਿੱਦਾਂ ਬੰਦਾ ਸਿੰਘ ਬਹਾਦਰ ਨਾਲ ਹੋਰ ਵੀ ਜਿੱਦਾਂ ਉਹਦੇ ਆਰਮੀ ਜਿੱਦਾਂ ਆਪਾਂ ਕਹਿੰਦੇ ਆ। ਸੋ ਉਹਦੇ ਵਾਸਤੇ ਮੈਂ ਜਗ੍ਹਾ ਗਿਆ ਸੀਗਾ। ਜਿਹੜੇ ਇਤਿਹਾਸਿਕ ਗੁਰਦੁਆਰੇ ਸੀਗੇ ਉੱਥੇ ਵੀ ਜਿੱਦਾਂ ਮੈਂ ਗਿਆ ਸੀਗਾ ਦਿੱਲੀ ਦੇ ਵਿੱਚ। ਪਰ ਆਲਸੋ ਇੰਪੋਰਟੈਂਟਲੀ ਮੈਂ ਜਗ੍ਹਾ ਗਿਆ ਸੀਗਾ ਜਿੱਥੇ ਬਾਬਾ ਬਗੇਲ ਸਿੰਘ ਦੀ ਸਮਾਧੀ ਵੀ ਜਿੱਦਾਂ ਹੈਗੀ ਆ। ਉਹ ਜਿੱਦਾਂ ਸਮਾਧੀ ਜਿੱਦਾਂ ਸੀਗਾ ਉਹ ਜਿੱਦਾਂ ਹਰਿਆਣਾ ਹੁਸ਼ਿਆਰਪੁਰ ਦੇ ਵਿੱਚ ਪੈਂਦੀ ਆ। So it's very important we should go to these locations to find out Sikh ਇਤਿਹਾਸ। So ਹੋਰ ਵੀ ਜਿੱਦਾਂ ਮੈਂ locations ਗਿਆ ਸੀ ਜਿੱਥੇ Anglo Sikh war ਹੋਏ ਸੀਗੇ, ਉੱਥੇ ਜਿੱਦਾਂ battlefield ਸੀਗਾ। Again we've got an image of this as well। So ਜਿੱਥੇ Anglo Sikh war ਹੋਏ ਸੀਗੇ East India Company ਨਾਲ ਸਿੱਖਾਂ ਦਾ, ਉੱਥੇ ਵੀ ਜਿੱਦਾਂ ਮੈਂ ਗਿਆ ਸੀਗਾ। ਮੈਂ ਮੁਦਕੀ ਗਿਆ ਸੀਗਾ, ਫਿਰੋਜ਼ ਸ਼ਾਹ, ਸਭਰਾਵਾਂ ਵੀ ਜਿੱਦਾਂ ਸ਼ਾਮ ਸਿੰਘ ਅਟਾਰੀਵਾਲ ਜਿੱਦਾਂ ਸ਼ਹੀਦ ਜਿੱਦਾਂ ਉੱਥੇ ਹੋਏ ਸੀਗੇ। So this book contains a lot of research, not just in Punjab, but also UK ਦੇ ਵਿੱਚ ਵੀ। So UK ਦੇ ਵਿੱਚ ਵੀ ਜਿੱਦਾਂ ਕਾਫੀ ਅਜੀਬਘਰ ਜਿੱਦਾਂ ਵਿਕਟੋਰੀਆ ਐਲਬਰਟ ਮਿਊਜ਼ੀਅਮ, ਬ੍ਰਿਟਿਸ਼ ਲਾਇਬ੍ਰੇਰੀ ਰੈਕੋਰਡਸ ਮੈਂ ਚੈੱਕ ਕੀਤੇ ਆ। ਹੋਰ ਵੀ ਜਿੱਦਾਂ ਸਕਾਟਲੈਂਡ ਦੇ ਵਿੱਚ ਵੀ ਰੈਕੋਰਡਸ ਚੈੱਕ ਕੀਤੇ ਆ। So there's a lot of information from different sources ਜਿੱਦਾਂ combined to create this book ਜਿੱਦਾਂ ਆਪਾਂ ਕਹਿੰਦੇ ਆ। Right. And is this book now available to be purchased online? ਹਾਂਜੀ, so the British and the Sikhs ਜਿਹੜਾ ਹੈਗਾ ਆ ਜਿੱਦਾਂ ਆਪਾਂ ਕਹਿੰਦੇ ਆ is available from the website hellion.co.uk। so www.hellion.co.uk UK ਦੇ ਵਿੱਚ। Smith Publishers is the kind of publisher in the USA and outside in Canada as well, and eventually the kitab will be available all around the world as well. We've had a lot of good reviews of the book as well, so a lot of people have been actually kind of accessing it already and giving great feedback. The feedback they've been giving is there's a lot of information that they've never actually understood or knew about the Sikhs from the 18th century onwards, so which I think is really great for people to give me that feedback at this particular time. ਸੋ ਤੁਸੀਂ ਇਸ ਬੁੱਕ ਦੇ ਵਿੱਚ ਗੱਲ ਕੀਤੀ ਹੈਗੀ ਆ ਕਿ ਸਿੱਖਾਂ ਦਾ ਜਿਹੜਾ ਤੋਸ਼ਾਖਾਨਾ ਦੀ ਜਦੋਂ ਤੁਸੀਂ ਗੱਲ ਕੀਤੀ ਹੈਗੀ ਉਹਦੇ ਵਿੱਚ ਤੁਸੀਂ ਕਿਹਾ ਹੈਗਾ ਕਿ ਬ੍ਰਿਟਿਸ਼ ਜਦੋਂ ਐਂਗਲੋ ਸਿੱਖ ਵਾਰਸ ਹੋਈਆਂ ਸੀ ਤਾਂ ਬ੍ਰਿਟਿਸ਼ ਵੱਲੋਂ ਜਿਹੜੇ ਇਹ ਤੋਸ਼ਾਖਾਨਾ ਦਾ ਜਿਹੜਾ ਜੋ ਖਜ਼ਾਨੇ ਦੀ ਅਸੀਂ ਗੱਲ ਕਰਦੇ, ਸਿੱਖਾਂ ਦੇ ਖਜ਼ਾਨੇ ਦੀ ਗੱਲ ਕਰਦੇ, ਤਾਂ ਬ੍ਰਿਟਿਸ਼ ਇਹਨਾਂ ਵੱਲੋਂ ਕਾਫੀ ਕੁਛ ਲੈ ਕੇ ਆਉਂਦਾ ਸੀਗਾ। ਸੋ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? So ਉਹ ਐਸਪੈਕਟ ਜਿਹੜਾ ਹੈਗਾ ਸਿੱਖ ਹਿਸਟਰੀ ਇਜ਼ ਵੈਰੀ ਵੈਰੀ ਇੰਟਰਸਟਿੰਗ। ਮੈਂ ਜਿੱਦਾਂ ਸਿੱਖ ਤੋਸ਼ਾਖਾਨਾ ਜਿਹੜਾ ਆਪਾਂ ਕਹਿੰਦੇ ਆ, ਲਾਹੌਰ ਦੇ ਵਿੱਚ ਵੀ ਇੱਕ ਤੋਸ਼ਾਖਾਨਾ ਸੀਗਾ, ਇੱਕ ਅੰਮ੍ਰਿਤਸਰ ਦੇ ਵਿੱਚ ਵੀ ਸੀਗਾ, ਸੈਪਰੇਟ ਤੋਸ਼ਾਖਾਨੇ ਸੀਗੇ। ਉਹਦਾ ਜਿਹੜਾ ਲਾਹੌਰ ਦਾ ਸੀਗਾ ਜਦੋਂ ਐਂਗਲੋ ਸਿੱਖ ਵੋਰ ਮੁੱਕਿਆ ਸੀਗਾ, ਸੋ ਜਿੱਦਾਂ ਐਂਗਲੋ ਸਿੱਖ ਵੋਰ ਤਾਂ ਜਿੱਦਾਂ 1749 ਦੇ ਵਿੱਚ 1849 ਦੇ ਵਿੱਚ ਜਿੱਦਾਂ ਫਿਨਿਸ਼ ਜਿਹਾ ਹੋਇਆ ਸੀਗਾ। ਸੋ ਉਹ ਟਾਈਮ ਦੇ ਵਿੱਚ ਬ੍ਰਿਟਿਸ਼ ਨੇ ਤੋਸ਼ਾਖਾਨਾ ਦੇ ਵਿੱਚ ਕਾਫੀ ਜਿੱਦਾਂ ਕੀਮਤੀਆਂ ਚੀਜ਼ਾਂ ਸਾਡੇ ਸਿੱਖ ਇਤਿਹਾਸ ਤੋਂ ਜਿੱਦਾਂ ਆਪਾਂ ਕਹਿੰਦੇ ਆ ਤਲਵਾਰਾਂ, ਸੋਰਡਸ, ਜੂਲਰੀ ਜਿੱਦਾਂ ਹੁੰਦਾ ਸੀਗਾ, ਉਹ ਸਾਡੇ ਜਿੱਦਾਂ ਦੋ ਚੀਜ਼ਾਂ ਹੋਈਆਂ ਸੀਗੀਆਂ। ਇੱਕ ਜਿੱਦਾਂ ਸੀਗਾ ਉਹਨਾਂ ਨੇ ਸੇਲਸ ਕੀਤੇ ਸੀਗੇ ਜਿੱਦਾਂ ਇੰਡੀਆ ਦੇ ਵਿੱਚ, ਉਹਨਾਂ ਨੇ ਚੀਜ਼ਾਂ ਵੇਚਤੀਆਂ ਸੀਗੀਆਂ ਵਿਦਿਨ ਇੰਡੀਆ। ਆਮ ਲੋਕਾਂ ਨੂੰ ਨਹੀਂ ਪਤਾ, ਉਹਨਾਂ ਨੇ ਕੀਤੀਆਂ ਸੀਗਾ ਕਾਫੀ ਚੀਜ਼ਾਂ ਇੰਡੀਆ ਦੇ ਵਿੱਚ ਵੇਚ ਹੋ ਗਈਆਂ ਸੀਗੀਆਂ। ਸੈਕੰਡਲੀ ਉਹਨਾਂ ਨੇ ਕਾਫੀ ਇਤਿਹਾਸ ਜਿੱਦਾਂ UK ਦੇ ਵਿੱਚ ਲੈ ਗਏ ਸੀਗੇ। ਸੋ ਉਹ ਜਿਹੜਾ ਇਤਿਹਾਸ ਜਿਹੜਾ ਹੈਗਾ ਇੱਥੇ UK ਦੇ ਵਿੱਚ ਪਿਆ, ਉਹ ਵੈਰੀਅਸ ਮਿਊਜ਼ੀਅਮਸ ਵਿੱਚ UK ਦੇ ਵਿੱਚ ਡਿਸਪਰਸ ਹੋਇਆ। ਉਹ ਹੈਗਾ ਜਿੱਦਾਂ ਵਿਕਟੋਰੀਆ ਐਂਡ ਐਲਬਰਟ ਮਿਊਜ਼ੀਅਮ, ਰੋਇਲ ਆਰਮਰੀਜ਼ ਕਹਿੰਦੇ, ਉਹ ਲੀਡਸ ਵਿੱਚ ਪੈਂਦਾ ਆ। ਸੋ ਹੋਰ ਵੀ ਜਿੱਦਾਂ ਫਿਰ ਡਿਸਪਰਸ ਜਿਹਾ ਹੋ ਗਿਆ ਸੀਗਾ। ਕੁਈਨਸ ਦੇ ਕਲੈਕਸ਼ਨ ਦੇ ਵਿੱਚ ਵੀ ਜਿੱਦਾਂ ਤੋਸ਼ਖਾਨਾ ਦੀਆਂ ਚੀਜ਼ਾਂ ਹੈਗੀਆਂ। ਸਾਨੂੰ ਆਮ ਲੋਕਾਂ ਨੂੰ ਤਾਂ ਪਤਾ ਕੋਹੀਨੂਰ ਡਾਇਮੰਡ ਜਿਹੜਾ ਚੱਕਿਆ ਸੀਗਾ ਉਹ ਵੀ ਜਿੱਦਾਂ ਕੁਈਨਸ ਕਲੈਕਸ਼ਨ ਦੇ ਵਿੱਚ ਹੈਗਾ ਆ, ਜਿਹੜਾ ਤਿਆਰਾ ਦੇ ਵਿੱਚ ਪੈਂਦਾ ਆ।
So my role has been ਜਿੱਦਾਂ ਕਹਿੰਦੇ ਆ to track down some of these relics, ਕਿੱਥੇ relics ਜਿੱਦਾਂ UK ਦੇ ਵਿੱਚ ਆਏ ਆ, ਕਿੱਥੇ ਹੁਣ ਹੈਗੇ ਆ। ਇੱਕ ਹੋਰ ਵੀ ਜਿੱਦਾਂ ਇੰਟਰਸਟਿੰਗ ਗੱਲ ਹੈਗੀ ਆ, ਉਹ ਤੋਸ਼ਕਾਨਾ ਦੇ ਵਿੱਚ 2 ਤਲਵਾਰਾਂ ਸੀਗੀਆਂ, ਉਹ ਗੁਰੂ ਗੋਬਿੰਦ ਸਿੰਘ ਦੀਆਂ ਸੀਗੀਆਂ, ਉਹ ਜਿੱਦਾਂ UK ਨੂੰ ਆਈਆਂ ਸੀਗੀਆਂ। ਹੋਰ ਵੀ ਜਿੱਦਾਂ ਇਤਿਹਾਸ ਗੁਰੂ ਗੋਬਿੰਦ ਸਿੰਘ ਦਾ UK ਦੇ ਵਿੱਚ ਪਹੁੰਚ ਗਿਆ ਸੀਗਾ। ਤਾਂ 2 ਸਟੋਰੀਆਂ ਆ, ਇੱਕ ਹੈਗਾ ਉਹ ਜਿਹੜੀ 2 ਤਲਵਾਰਾਂ ਆ, ਇੱਕ ਕਹਿੰਦੇ ਉਹਨੂੰ ਤੋਸ਼ਕਾਨਾ ਸੋਰਡ, ਇੱਕ ਕਹਿੰਦੇ ਰੇਕਆਊਟ ਦਾ ਸੋਰਡ। ਉਹ ਜਿਹੜੀਆਂ 2 ਸੋਰਡਾਂ ਸੀਗੀਆਂ, ਉਹ ਕਦੇ UK ਦੇ ਵਿੱਚ ਕਦੇ ਲੱਭੀਆਂ ਹੀ ਨਹੀਂ ਹੁਣ। ਵੀ ਡੋਂਟ ਨੋ ਵੇਅਰ ਦੇ ਹੈਵ ਗੋਨ। ਹੋਰ ਇਤਿਹਾਸਿਕ ਚੀਜ਼ਾਂ ਜਿਹੜੀਆਂ ਸੀਗੀਆਂ ਜਿੱਦਾਂ ਲੋਡ ਡਾਲ ਹਾਊਸਿਸ ਸੀਗਾ, ਜਿਹੜੇ ਆਮ ਜਿਹੜੀਆਂ ਚੀਜ਼ਾਂ UK ਦੇ ਲੈ ਕੇ ਗਿਆ ਸੀ, ਉਹਦੇ ਡਿਸੈਂਡੈਂਟ ਜਿਹੜੇ ਸੀਗੇ ਸਕਾਟਲੈਂਡ ਦੇ ਵਿੱਚ ਰਹਿੰਦੇ ਸੀਗੇ। ਉਹਨਾਂ ਨੇ 1966 ਵਿੱਚ ਕਾਫੀ ਤਲਵਾਰਾਂ ਜਿਹੜੀਆਂ ਉਹ ਹੋਰ ਇਤਿਹਾਸ ਜਿਹੜਾ ਸੀਗਾ ਗੁਰੂ ਗੋਬਿੰਦ ਸਿੰਘ ਵਾਸਤੇ ਉਹਨਾਂ ਨੇ ਵਾਪਸ ਦੇ ਦਿੱਤੀਆਂ ਸੀਗਾ। ਉਹ ਜਿਹੜਾ 1966 ਵਿੱਚ ਇੰਡੀਆ ਦੇ ਵਿੱਚ ਪਹੁੰਚ ਗਈਆਂ ਸੀਗੀਆਂ, ਉਹ ਜਿੱਦਾਂ ਹੈਗਾ ਹੁਣ ਤੱਕ ਜਿੱਦਾਂ ਕੇਸ਼ਗੜ੍ਹ ਸਾਹਿਬ ਦੇ ਵਿੱਚ ਹੈਗੀਆਂ, ਉਹ ਤੋਸ਼ਾਖਾਨਾ ਅਨੰਦਪੁਰ ਸਾਹਿਬ ਵਿੱਚ ਹੈਗੀਆਂ ਹੁਣ ਚੀਜ਼ਾਂ। ਸੋ ਇਹ ਜਿੱਦਾਂ ਸਟੋਰੀ ਜਿੱਦਾਂ ਹੈਗਾ ਸਿੱਖ relics and artifacts ਵਿੱਚ ਕਾਫੀ ਜਿੱਦਾਂ ਡੂੰਘਾ ਹੈਗਾ, and it's important for scholars like myself ਜਿੱਦਾਂ to get out this information, ਫਿਰ ਆਮ ਲੋਕਾਂ ਨੂੰ ਪਤਾ ਲੱਗੂਗੇ ਜਿੱਦਾਂ ਕਿੱਥੀਆਂ ਚੀਜ਼ਾਂ ਹੈਗੀਆਂ, ਕਿੱਥੇ ਨਹੀਂ ਹੈਗੀਆਂ। ਇੱਕ ਹੋਰ ਵੀ ਜਿੱਦਾਂ caveat ਆ ਇਹ ਗੱਲ ਦੇ ਵਿੱਚ, ਇਹ ਜਿੱਦਾਂ ਜਦੋਂ UK ਦੇ ਵਿੱਚ ਕਾਫੀ ਜਿੱਦਾਂ ਬੋਨਮਸ ਨਾਲ ਬਹੁਤ ਬੜੇ ਜਿਹੜੇ auction houses ਹੁੰਦੇ ਆ, ਕਾਫੀ ਜਿੱਦਾਂ ਸਿੱਖ ਇਤਿਹਾਸ ਵਿੱਚ ਸੇਲ ਦੇ ਵਿੱਚ ਹੁੰਦੇ ਆ। ਉੱਦਾਂ ਜਦੋਂ ਮੈਂ ਸਟੱਡੀ ਕੀਤੀ ਆ, ਕਾਫੀ ਇਤਿਹਾਸ ਜਿਹੜਾ UK ਦੇ ਵਿੱਚ ਹੈਗਾ, ਉੱਦਾਂ ਤਾਂ ਮੈਂ ਤੋਸ਼ਕਾਨੇ ਵਾਸਤੇ ਮੈਂ ਹੁਣ ਤੁਹਾਨੂੰ ਦੱਸਿਆ, ਉੱਦਾਂ ਕਾਫੀ ਜਿੱਦਾਂ ਇਤਿਹਾਸ ਜਿਹੜਾ ਹੈਗਾ ਸਿੱਖਾਂ ਨੇ ਆਪ ਗੋਰਿਆਂ ਨੂੰ ਵੀ ਦਿੱਤਾ ਹੈਗਾ ਆ। ਤਾਂ ਮੇਰੇ ਕਿਤਾਬ ਦੇ ਵਿੱਚ ਮੈਂ ਮਹਾਰਾਜਾ ਜਿੱਦਾਂ ਸੀਗੇ ਪਟਿਆਲੇ, ਜਿੰਦ, ਕਪੂਰਥਲਾ, ਹੋਰ ਵੀ ਜਿੱਦਾਂ ਜਗ੍ਹਾ ਹੈਗੇ ਆ, ਉਹਨਾਂ ਨੇ ਕਾਫੀ ਜਿੱਦਾਂ ਗਿਫਟ ਵੀ ਦਿੱਤੇ ਸੀਗੇ ਬ੍ਰਿਟਿਸ਼ ਨੂੰ। ਸੋ ਕਾਫੀ ਇਤਿਹਾਸ UK ਦੇ ਵਿੱਚ ਪਿਆ ਹੈਗਾ, ਜਿੱਦਾਂ ਆਪਾਂ ਗਿਫਟਿੰਗ ਕਰਦੇ ਆ। ਰਣਜੀਤ ਸਿੰਘ ਨੇ ਵੀ ਕਾਫੀ ਜਿੱਦਾਂ ਚੀਜ਼ਾਂ ਦਿੱਤੀਆਂ ਸੀਗੀਆਂ ਜਿੱਦਾਂ to the British as well. So there is a mix ਜਿੱਦਾਂ ਕਹਿੰਦੇ ਆ, ਜਿੱਦਾਂ ਗੋਰਿਆਂ ਨੇ ਜਿੱਦਾਂ ਚੋਰੀ ਵੀ ਕੀਤੀ ਸੀ, ਉੱਦਾਂ ਗਿਫਟਿੰਗ ਵੀ ਜਿੱਦਾਂ used to take place during that time. Okay. And is there any new information in terms of Sikh relics that can be found in this book? Very very interesting ਸਵਾਲ ਆ ਜਿੱਦਾਂ ਤੁਸੀਂ ਪੁੱਛਿਆ। ਜਿੱਦਾਂ ਇੱਕ ਵਾਰੀ ਜਦੋਂ ਮੈਂ ਖੋਜ ਕਰਨ ਗਿਆ ਸੀਗਾ ਬ੍ਰਿਟਿਸ਼ ਲਾਇਬ੍ਰੇਰੀ ਦੇ ਵਿੱਚ, ਸੋ ਉਹ ਜਿੱਦਾਂ ਸਾਨੂੰ ਆਪ ਤਾਂ ਜਿੱਦਾਂ ਸਾਨੂੰ ਪਤਾ ਹੈਗਾ ਆ ਕਿੱਦਾਂ ਦੇ relics ਹੈਗੇ UK ਦੇ ਵਿੱਚ, different areas, different information and different ਜਗ੍ਹਾ ਦੇ ਵਿੱਚ। ਉੱਦਾਂ ਜਦੋਂ ਮੈਂ ਇੱਕ ਨੋਟ ਮੈਂ ਲੱਭਿਆ ਸੀਗਾ ਬ੍ਰਿਟਿਸ਼ ਲਾਇਬ੍ਰੇਰੀ ਵਿੱਚ, ਉਹਦੇ ਵਾਸਤੇ ਉੱਥੇ ਲਿਖਿਆ ਸੀਗਾ ਜਿੱਦਾਂ ਕਾਫੀ ਜਿੱਦਾਂ ਚੀਜ਼ਾਂ ਹੈਗੀਆਂ ਇੱਥੇ UK ਦੇ ਵਿੱਚ related to ਅਕਾਲੀ ਫੂਲਾ ਸਿੰਘ, ਹਰੀ ਸਿੰਘ ਨਾਲਵਾ and ਹੋਰ ਵੀ ਜਿੱਦਾਂ ਇਤਿਹਾਸਿਕ ਚੀਜ਼ਾਂ ਜਿੱਦਾਂ ਮੈਨੂੰ ਅੱਗੇ ਨਹੀਂ ਪਤਾ ਸੀਗਾ। ਨੋਟ ਸੀਗਾ ਮੈਂ ਲੱਭਾ, ਉਹ ਇਤਿਹਾਸਿਕ ਚੀਜ਼ਾਂ ਮੈਨੂੰ UK ਦੇ ਵਿੱਚ ਨਹੀਂ ਪਤਾ ਲੱਗਾ ਕਿੱਥੇ ਹੈਗੀਆਂ ਕਿੱਥੇ ਨਹੀਂ ਹੈਗੀਆਂ। ਸੋ ਇਹ ਨਵੀਂ ਚੀਜ਼ ਕਾਫੀ ਜਿੱਦਾਂ ਇੰਪੋਰਟੈਂਸ ਵਾਸਤੇ ਹੈਗੀ ਆ ਜਿੱਦਾਂ relics ਵਾਸਤੇ। ਸੋ ਉਹਦੇ ਵਾਸਤੇ ਮੈਂ ਜਿੱਦਾਂ ਨੋਟ ਜਿਹੜਾ ਲਿਸਟ ਹੀ ਹੈਗਾ, ਕੰਪਲੀਟ ਲਿਸਟ ਮੈਂ ਲਿਖਤਾ ਕਿਤਾਬ ਦੇ ਵਿੱਚ, ਇੱਥੇ ਕਿੱਦਾਂ UK ਦੇ ਵਿੱਚ ਇਹ ਨੋਟ ਜਿੱਦਾਂ ਆਇਆ ਸੀਗਾ, ਉੱਦਾਂ ਸਾਨੂੰ ਅਜੇ ਤੱਕ ਨਹੀਂ ਪਤਾ ਇਹ ਚੀਜ਼ਾਂ ਕਿੱਥੇ ਹੈਗੀਆਂ ਕਿੱਥੇ ਨਹੀਂ ਹੈਗੀਆਂ। ਹੋਰ ਵੀ ਜਿੱਦਾਂ ਪ੍ਰਾਈਵੇਟ ਕਲੈਕਸ਼ਨ ਜਿੱਦਾਂ UK ਦੇ ਵਿੱਚ ਹੈ, ਉਹਦੇ ਵਿੱਚ ਵੀ ਮੈਂ ਜਿੱਦਾਂ ਮੈਂ ਇਤਿਹਾਸ ਦਿੱਤਾ ਹੋਇਆ ਜਿੱਦਾਂ ਆਮ ਲੋਕਾਂ ਨੂੰ ਨਹੀਂ ਪਤਾ। ਤਾਂ ਹੋਰ ਵੀ ਜਿੱਦਾਂ UK ਕਲੈਕਸ਼ਨਸ ਵਿੱਚ ਵੀ ਜਿੱਦਾਂ ਇਤਿਹਾਸ ਜਿਹੜਾ ਨਹੀਂ ਆਮ ਲੋਕ ਪਤਾ ਸੀਗਾ, ਉਹ ਵੀ ਮੈਂ ਕਿਤਾਬ ਦੇ ਵਿੱਚ ਮੈਂ ਇਨਕਲੂਡ ਕੀਤਾ ਹੋਇਆ। ਸੋ ਤੁਸੀਂ ਇਹ ਬੁੱਕ ਲਿਖੀ ਹੈਗੀ ਆ ਦਾ ਬ੍ਰਿਟਿਸ਼ ਐਂਡ ਦਾ ਸਿੱਖਸ, ਤੇ ਇਹ ਬੁੱਕ ਤੁਸੀਂ ਦੱਸਿਆ ਹੈਗਾ ਕਿ UK ਦੇ ਵਿੱਚ ਤੁਸੀਂ ਕਿਵੇਂ ਲੈ ਸਕਦੇ ਆ, ਕਿਹੜੀ ਵੈਬਸਾਈਟ ਤੇ ਜਾ ਕੇ ਲੈ ਸਕਦੇ ਆ, ਕੈਨੇਡਾ ਦੇ ਵਿੱਚ ਤੁਸੀਂ ਕਿਵੇਂ ਲੈ ਸਕਦੇ ਆ। ਸੋ ਜਦੋਂ ਅਸੀਂ ਗੱਲ ਕਰਦੇ ਇੰਡੀਆ ਦੀ, ਤਾਂ ਇੰਡੀਆ ਦੇ ਵਿੱਚ ਜੇ ਇਸ ਬੁੱਕ ਨੂੰ ਪਬਲਿਸ਼ ਕਰਨ ਬਾਰੇ ਤੁਸੀਂ ਕੋਈ ਤੁਹਾਡਾ ਵਿਚਾਰ ਹੈਗਾ, ਜਾਂ ਫਿਰ ਮੈਂ ਇਹ ਵੀ ਪੁੱਛਣਾ ਚਾਹੁੰਦੀ ਸੀਗੀ, ਕਿਉਂਕਿ 2 ਕੁਐਸਚਨ ਹੋ ਗਏ ਆ ਕਿ ਤੁਸੀਂ ਬੁੱਕ ਇੰਗਲਿਸ਼ ਦੇ ਵਿੱਚ ਲਿਖੀ ਹੈਗੀ ਆ, ਕੀ ਤੁਹਾਡਾ ਕੋਈ ਵਿਚਾਰ ਹੈਗਾ ਕਿ ਇਸ ਬੁੱਕ ਨੂੰ ਪੰਜਾਬੀ ਦੇ ਵਿੱਚ ਵੀ ਪਬਲਿਸ਼ ਕੀਤਾ ਜਾਵੇ? ਓਕੇ, ਸੋ ਪਹਿਲਾ ਸਵਾਲ ਜਿਹੜਾ ਹੈਗਾ, ਇਹ ਕਿਤਾਬ ਜਿਹੜੀ ਹੈ ਇਵੈਂਚੁਅਲੀ ਇੰਡੀਆ ਦੇ ਵਿੱਚ ਜਾਊਗੀ। ਇਹ ਜਿੱਦਾਂ ਕਿਤਾਬ ਜਿੱਦਾਂ ਇੰਗਲਿਸ਼ ਮਿਲਟਰੀ ਪਬਲਿਸ਼ਰਸ ਨੇ ਕੀਤੀ ਹੈ hellion.co.uk, ਉਹ ਜਿੱਦਾਂ ਹੁਣ looking into it ਜਿੱਦਾਂ ਇੰਡੀਆ ਦੇ ਵਿੱਚ ਪਬਲਿਸ਼ ਕਰਨੇ ਨੂੰ। ਸੋ ਇਟਸ ongoing ਜਿੱਦਾਂ ਕਹਿੰਦੇ ਆ। ਇਨ ਟਰਮਸ ਆਫ ਇਹ ਟ੍ਰਾਂਸਲੇਸ਼ਨ ਪੰਜਾਬੀ ਦੇ ਵਿੱਚ, ਉਹ ਸਾਨੂੰ ਦੇਖਣਾ ਪਊਗਾ। ਉਹਦੇ ਜਿੱਦਾਂ ਮੇਰਾ ਅਜੇ ਜਿੱਦਾਂ ਕੋਈ ਥੋਟ ਪ੍ਰੋਸੈਸ ਨਹੀਂ ਸੀਗਾ ਪੰਜਾਬੀ ਦੇ ਵਿੱਚ ਕਰਨੇ ਨੂੰ, ਉੱਦਾਂ there's a possibility of that in the future as well. So ਦੋਏ ਆਨਸਰ ਨੂੰ ਜਿੱਦਾਂ ਫਿਊਚਰ ਵਿੱਚ ਆਪਾਂ ਦੇਖ ਸਕਦੇ ਹਾਂ। ਯੈਸ। ਓਕੇ, ਸੋ ਗੁਰਪ੍ਰੀਤ ਤੁਸੀਂ ਕੁਝ ਪੁੱਛਣਾ ਚਾਹੁੰਦੇ ਆ? It has been really interesting to speak to you, Mr. Mann, because there has been a lot of information that
we personally don't know, and got to know today about the Sikh relics and so many artifacts as well. But yeah, it's very important to know something new about the relationship between how the Sikh missiles dealt with the British Empire. But one very technical question, if I can ask, is so did the British take over Punjab only after the death of Maharaja Ranjit Singh in, if I don't remember the year properly, 1839 maybe? Yeah. Yeah. So this is really important as well. Sometimes we actually say as soon as Maharaja Ranjit Singh passed away, the British took over. That's the incorrect assertion. So 1839, Ranjit Singh passes away, and then it took another 6 years before the first conflict took place. So 1839 and then 1845. So that's 6 years between Ranjit Singh passing and the first Anglo-Sikh War. In those 6 years, first couple of years were very, very cordial between the British and the Sikhs. Sikhs helped the British in Afghanistan as well. Okay, so Maharaja Sher Singh or all the other generals that were there helped the British. The problem was that during the Sikh court, ਸਾਨੂੰ ਆਮ ਵੀ ਪਤਾ ਬਹੁਤ ਜਿੱਦਾਂ ਨੁਕਸਾਨ ਹੋਇਆ ਸੀਗਾ. There was a lot of massacres within the Sikh court, in the Lahore Darbar, and there was a lot of killings within the Sikhs themselves. So that disabled the Sikh empire in a sense. So by 1845, the Sikh army was actually kind of ruling to one extent, and then we also had, the Sikh state also in loggerheads with the Sikh army. So Maharani Jindan Kaur was actually ruling on behalf of Maharaja Dalip Singh at that time as well. So unfortunately, in 1845, relationship broke down between the British and the Sikhs, and therefore the Sikhs actually entered their own territory in 1845. But the British took it as being an invasion of war, and there was various kind of reasons why they went to war. But it did start in 1845, and it was a long time from Ranjit Singh's time. So it's not right for people to say just after Ranjit Singh passed away, the British immediately thought, yes, it's time to take over with the Sikh. That's not the case. There was a lot of dialogue taking place and information being exchanged between two groups, and it was a lot later on. ਸੋ ਜਦੋਂ ਅਸੀਂ ਇਹ ਗੱਲ ਕਰਦੇ ਹਾਂ ਕਿ ਬੁੱਕਸ ਲਿਖੀਆਂ ਜਾਂਦੀਆਂ ਹੈਗੀਆਂ ਹਿਸਟੋਰੀਅਨਸ ਵੱਲੋਂ, ਆਥਰਸ ਵੱਲੋਂ, ਤੇ ਜਦੋਂ ਬ੍ਰਿਟਿਸ਼ ਸਿੱਖਸ ਦੀ ਗੱਲ ਕਰਦੇ ਆ ਜਾਂ ਬ੍ਰਿਟਿਸ਼ ਤੇ ਸਿੱਖਸ ਦਾ ਰਿਲੇਸ਼ਨ ਦੀ ਗੱਲ ਕਰਦੇ ਆ, ਤਾਂ ਹਿਸਟਰੀ ਦੇ ਵਿੱਚ ਕਾਫੀ ਕੁਝ ਪੜ੍ਹਨ ਤੇ ਸੁਣਨ ਨੂੰ ਆਉਂਦਾ ਹੈਗਾ, ਤੇ ਕਾਫੀ ਇਤਿਹਾਸਕਾਰਾਂ ਵੱਲੋਂ ਵੱਖ-ਵੱਖ ਤਰੀਕੇ ਨਾਲ ਲਿਖਿਆ ਜਾਂਦਾ ਹੈ। ਤੁਹਾਡੀ ਬੁੱਕ ਦੇ ਵਿੱਚ ਕੀ ਅਜਿਹੀ ਖਾਸ ਇਨਫੋਰਮੇਸ਼ਨ ਜਾਂ ਵੱਖਰੀ ਇਨਫੋਰਮੇਸ਼ਨ ਮਿਲਣ ਜਾ ਰਹੀ ਹੈਗੀ ਆ, ਜਿਵੇਂ ਅਸੀਂ ਕਹੀਏ ਕਿ ਜਿਹੜੀ ਕਿਸੇ ਹੋਰ ਨੇ ਨਹੀਂ ਪੜ੍ਹੀ ਹੈਗੀ ਜਾਂ ਨਹੀਂ ਸੁਣੀ ਹੈਗੀ, ਸੋ ਉਸ ਪੱਖ ਤੋਂ ਤੁਸੀਂ ਕੀ ਕਹਿਣਾ ਚਾਹੋਗੇ? ਸੋ ਜਿੱਦਾਂ ਤਾਂ ਕਾਫੀ ਜਿੱਦਾਂ ਇਨਫੋਰਮੇਸ਼ਨ ਜਿਹੜਾ ਹੈਗਾ ਜਿੱਦਾਂ ਕਿਤਾਬ ਦੇ ਵਿੱਚ, which is very rare, which is very original, sources ਵੀ ਜਿੱਦਾਂ ਕਾਫੀ ਜਿੱਦਾਂ ਇੰਟਰਸਟਿੰਗ ਜਿੱਦਾਂ ਹੈਗੀ, ਜਿੱਦਾਂ ਮੈਂ ਕਿਹਾ ਕਾਫੀ ਆਰਕਾਈਵ UK ਐਂਡ ਇੰਡੀਆ ਦੇ ਵਿੱਚ ਮੈਂ ਜਿੱਦਾਂ ਡਿਸਕਵਰ ਕੀਤੇ ਹੋਏ ਆ। ਉਹਦਾ some very very technical ਚੀਜ਼ਾਂ ਵੀ ਮੈਂ ਜਿੱਦਾਂ ਕਿਤਾਬ ਦੇ ਵਿੱਚ ਲਿਖਿਆ ਹੋਇਆ। ਫੋਰ ਇੰਸਟੈਂਸ ਜਿੱਦਾਂ ਕ੍ਰਿਸਚੀਅਨਸ ਜਿੱਦਾਂ ਇੰਡੀਆ ਨੂੰ ਆਏ ਸੀਗੇ, ਉਹ ਕਿੱਦਾਂ ਟਰਾਈ ਕਰਦੇ ਸੀਗੇ ਕਨਵਰਟ ਕਰਨ ਨੂੰ ਸਿੱਖਾਂ ਨੂੰ, ਉਹਦੇ ਵਾਸਤੇ ਵੀ ਮੈਂ ਲਿਖਿਆ। ਆਮ ਲੋਕਾਂ ਮੈਂ ਕਦੇ ਕਿਤਾਬ ਦੇ ਵਿੱਚ ਜਿੱਦਾਂ ਪੜ੍ਹਿਆ, ਜਿੱਦਾਂ ਹੁਣ ਕ੍ਰਿਸਚੀਅਨਸ ਕਿੱਦਾਂ ਟਰਾਈ ਕਰਦੇ ਸੀਗੇ ਸਿੱਖਾਂ ਨੂੰ ਕਨਵਰਟ ਕਰਨ ਨੂੰ। ਸੋ ਉਹਦੇ ਵਾਸਤੇ ਮੈਂ ਜਿੱਦਾਂ ਡਾਕੂਮੈਂਟਸ ਵੀ ਮੈਂ ਪ੍ਰੋਡਿਊਸ ਕੀਤੇ ਹੋਇਆ। ਇੱਕ ਬੜਾ ਕਾਨਫਰੰਸ ਹੋਇਆ ਸੀਗਾ ਪੰਜਾਬ ਦੇ ਵਿੱਚ, ਉਹਦੇ ਵਾਸਤੇ ਵੀ ਮੈਂ ਜਿੱਦਾਂ ਲਿਖਿਆ ਕਿੱਦਾਂ ਉਹ ਟਰਾਈ ਕਰਦੇ ਸੀ ਸਿੱਖਾਂ ਨੂੰ ਕਨਵਰਜਨ ਕਰਨ ਨੂੰ ਕ੍ਰਿਸਚੀਅਨਿਟੀ ਵਾਸਤੇ। ਸੋ ਦੈਟਸ ਵੈਰੀ ਵੈਰੀ ਨਿਊ ਇਨਫੋਰਮੇਸ਼ਨ ਕਿਤਾਬ ਦੇ ਵਿੱਚ। ਹੋਰ ਵੀ ਮੈਂ ਜਿੱਦਾਂ ਲਿਖਿਆ ਜਿੱਦਾਂ ਸਿੱਖ ਕਿੱਦਾਂ ਭਰਤੀ ਹੋਇਆ ਬ੍ਰਿਟਿਸ਼ ਇੰਡੀਅਨ ਆਰਮੀ ਦੇ ਵਿੱਚ। ਸੋ ਜਿੱਦਾਂ ਸਾਨੂੰ ਪਤਾ ਜਿੱਦਾਂ ਸਿੱਖ ਕੌਮ ਨੂੰ ਜਿੱਦਾਂ ਹਰਾਇਆ ਸੀਗਾ ਐਂਗਲੋ ਸਿੱਖ ਵੋਰ ਦੇ ਵਿੱਚ, but then why did the Sikhs become part of British Indian Army? So ਉਹਦੇ ਵਾਸਤੇ ਵੀ ਮੈਂ ਜਿੱਦਾਂ ਟ੍ਰਾਂਜ਼ਿਸ਼ਨ ਜਿੱਦਾਂ ਮੈਂ ਦੱਸਿਆ ਹੋਇਆ, ਤਾਂ ਸਿੱਖ ਵਿੱਚ ਜਿੱਦਾਂ ਤਾਂ ਹੀ ਜਿੱਦਾਂ ਲਫ਼ਜ਼ ਜਿੱਦਾਂ ਹੈਗਾ ਕਿਤਾਬ ਦੇ ਵਿੱਚ, ਡਿਸਕਵਰੀ, ਵੋਰਫੇਅਰ ਐਂਡ ਫਰੈਂਡਸ਼ਿਪ। ਆਪੇ ਸੋਚੋ ਫਰੈਂਡਸ਼ਿਪ ਕਿੱਦਾਂ ਹੋ ਸਕਦੀ ਸੀ, ਬਟ ਆਈ ਗੋ ਇਨਟੂ ਦ ਟੈਕਨੀਕੈਲਿਟੀਜ਼ ਆਫ ਇਟ। ਜਿੱਦਾਂ ਕਿੱਦਾਂ ਸਿੱਖ ਭਰਤੀ ਹੋਏ ਸੀਗੇ ਜਿੱਦਾਂ ਬ੍ਰਿਟਿਸ਼ ਇੰਡੀਅਨ ਆਰਮੀ ਦੇ ਵਿੱਚ, ਕਿਹੜੇ ਕੈਂਪੇਨਸ ਦੇ ਵਿੱਚ ਜਿੱਦਾਂ ਸਿੱਖਾਂ ਨੇ ਜਿੱਦਾਂ ਫੋਰਟ ਕੀਤਾ ਸੀਗਾ ਬ੍ਰਿਟਿਸ਼ ਵਾਸਤੇ। ਸੋ there's a very mixed bag and mixed relationship from 18th century all the way to the end of the 19th century as well. ਠੀਕ ਹੈ। Very interesting, Mr. Mann, really. ਜੀ Thank you ਜੀ। ਸੋ ਜਿੱਦਾਂ ਇਹ ਜਿਹੜੀ ਬੁੱਕ ਤੁਸੀਂ
ਇਹ ਜਿਹੜੀ ਬੁੱਕ ਤੁਸੀਂ ਲਿਖੀ ਹੈਗੀ ਆ, ਸੋ ਇਹਦੇ ਉੱਪਰ ਤੁਸੀਂ ਕਾਫੀ ਤੁਸੀਂ ਦੱਸ ਰਹੇ ਹੋ ਕਿ ਕਾਫੀ ਤੁਸੀਂ ਰਿਸਰਚ ਕੀਤੀ ਆ, ਤੇ ਮੈਂ ਜਿਹੜੇ ਦਰਸ਼ਕ ਸਾਨੂੰ ਇਸ ਟਾਈਮ ਇਸ ਪ੍ਰੋਗਰਾਮ ਦੇ ਜ਼ਰੀਏ ਸੁਣ ਰਹੇ ਹੈਗੇ ਆ, ਉਹਨਾਂ ਨੂੰ ਮੈਂ ਬਿਲਕੁਲ ਕਹਿਣਾ ਚਾਹੂੰਗੀ ਕਿ ਤੁਹਾਨੂੰ ਇੱਕ ਵਾਰੀ ਇਹ ਬੁੱਕ ਨੂੰ ਜ਼ਰੂਰ ਪੜ੍ਹਨਾ ਚਾਹੀਦਾ, ਕਿਉਂਕਿ ਸਾਨੂੰ ਚਾਹੀਦਾ ਹੈਗਾ ਕਿ ਸਾਡੀ ਜਿਹੜੀ ਹਿਸਟਰੀ ਹੈਗੀ ਆ, ਸਾਡੀ ਸਿੱਖਾਂ ਦੀ ਜਿਹੜੀ ਹਿਸਟਰੀ ਹੈਗੀ ਆ, ਉਹ ਬਹੁਤ ਜ਼ਿਆਦਾ ਜਿਹੜੀ ਆਪਾਂ ਫੈਲੀ ਹੋਈ ਕਹਿ ਸਕਦੇ ਹਾਂ ਕਿ ਬਹੁਤ ਕੁਛ ਅਸੀਂ ਪੜ੍ਹਦੇ ਹਾਂ, ਸੁਣਦੇ ਹਾਂ, ਤੇ ਕਈ ਵਾਰੀ ਕੁਛ ਅਜਿਹਾ ਵੀ ਹੁੰਦਾ ਜਿਹੜਾ ਅਸੀਂ ਕਦੇ ਪੜ੍ਹਿਆ ਨਾ ਹੋਵੇ, ਸੁਣਿਆ ਨਾ ਹੋਵੇ, ਸਾਨੂੰ ਕੁਛ ਨਵਾਂ ਸਿੱਖਣ ਨੂੰ ਮਿਲਦਾ। ਤਾਂ ਇਸ ਬੁੱਕ ਦੇ ਜ਼ਰੀਏ ਤੁਹਾਨੂੰ ਕੁਛ ਨਵਾਂ ਸਿੱਖਣ ਨੂੰ ਮਿਲ ਸਕਦਾ। ਬ੍ਰਿਟਿਸ਼ ਤੇ ਸਿੱਖਸ ਦਾ ਰਿਲੇਸ਼ਨ ਕਿਵੇਂ ਦਾ ਸੀਗਾ। ਸੋ ਅਸੀਂ ਕਹਿੰਦੇ ਹੈਗੇ ਕਿ ਬ੍ਰਿਟਿਸ਼ ਵੱਲੋਂ ਅਸੀਂ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਕਰਦੇ ਹੈਗੇ, ਤਾਂ ਉਹਨਾਂ ਦਾ ਰਾਜ ਜਦੋਂ ਖਤਮ ਹੋਇਆ ਸੀਗਾ, ਤਾਂ ਕਾਫੀ ਜਿਹੜੀਆਂ ਜਿਵੇਂ ਇਹਨਾਂ ਨੇ ਦੱਸਿਆ ਹੈਗਾ ਕਿ ਜਿਹੜੀਆਂ ਚੀਜ਼ਾਂ ਉਹਨਾਂ ਨੂੰ ਗਿਫਟ ਵੀ ਕੀਤੀਆਂ ਗਈਆਂ ਸੀ, ਤੇ ਕਾਫੀ ਚੀਜ਼ਾਂ ਜਿਹੜੀਆਂ ਉਹ ਲੈ ਕੇ ਵੀ ਆਏ ਸੀ, ਚੋਰੀ ਕਰਕੇ ਕਹਿ ਸਕਦੇ ਹਾਂ, ਜਾਂ ਵਾਰ ਦੇ ਦੌਰਾਨ ਜਿਹੜੀਆਂ ਉਹਨਾਂ ਨੇ ਜਿੱਤੀਆਂ ਸੀ, ਜਾਂ ਇਹ ਕਹਿ ਸਕਦੇ ਹਾਂ। ਸੋ ਕਾਫੀ ਜਾਣਕਾਰੀ ਜਿਹੜੀ ਇਸ ਕਿਤਾਬ ਦੇ ਜ਼ਰੀਏ, ਇਸ ਬੁੱਕ ਦੇ ਜ਼ਰੀਏ ਤੁਹਾਨੂੰ ਮਿਲ ਸਕਦੀ ਹੈਗੀ। ਸੋ ਤੁਸੀਂ ਇੱਕ ਵਾਰੀ ਫਿਰ ਤੋਂ ਦਰਸ਼ਕਾਂ ਨੂੰ ਦੱਸ ਦਿਓ ਕਿ ਕਿੱਥੋਂ ਇਹ ਬੁੱਕ ਉਹ ਲੈ ਸਕਦੇ ਆ, ਕਿੱਥੋਂ ਇਹ ਬੁੱਕ ਉਹਨਾਂ ਨੂੰ ਮਿਲ ਸਕਦੀ ਹੈਗੀ ਆ ਪੜ੍ਹਨ ਵਾਸਤੇ, ਤਾਂ ਜੋ ਜਿਹੜੀ ਜਾਣਕਾਰੀ ਹੈਗੀ ਆ ਸਾਰਿਆਂ ਨੂੰ ਮਿਲ ਸਕੇ ਕਿ ਉਹ ਬੁੱਕ ਜਿਹੜੀ ਹੈਗੀ ਆ, ਜਿਵੇਂ ਤੁਸੀਂ ਦੱਸਿਆ ਕਿ ਵੈਬਸਾਈਟ ਦੇ ਜ਼ਰੀਏ ਤੁਸੀਂ ਇਹ ਬੁੱਕ ਲੈ ਸਕਦੇ ਆ। ਸੋ ਇੱਕ ਵਾਰੀ ਫਿਰ ਤੋਂ ਦਰਸ਼ਕਾਂ ਨੂੰ ਦੱਸ ਦਿਓ ਕਿ ਸਮਾਂ ਜਿਹੜਾ ਹੈਗਾ ਸਮਾਪਤੀ ਵੱਲ ਵਧਣ ਚੱਲਿਆ ਹੈਗਾ, ਤੇ ਐਂਡ ਦੇ ਵਿੱਚ ਵੀ ਤੁਸੀਂ ਕੀ ਕਹਿਣਾ ਚਾਹੋਗੇ ਇਸ ਬੁੱਕ ਦੇ ਬਾਰੇ? ਜੀ ਠੀਕ ਆ। ਸੋ ਐਂਡ ਤੇ ਆਪਾਂ ਦੱਸਦੇ ਆ, ਇਹ ਜਿੱਦਾਂ ਕਿਤਾਬ ਇਜ਼ ਅਵੇਲੇਬਲ ਫਰੋਮ hellion.co.uk, Amazon UK ਦੇ ਵਿੱਚ ਵੀ ਮਿਲ ਜਾਊਗੀ। ਅਮਰੀਕਾ ਐਂਡ ਕੈਨੇਡਾ ਇਜ਼ ਕੇਸਮੇਟ ਪਬਲਿਸ਼ਿੰਗ। ਇਵੈਂਚੁਅਲੀ ਜਿੱਦਾਂ ਇਹ ਕਿਤਾਬ ਹੋਰ ਵੀ ਜਿੱਦਾਂ ਟੈਰੀਟਰੀਜ਼ ਅਰਾਊਂਡ ਦ ਵਰਲਡ ਵਿੱਚ ਮਿਲ ਜਾਊਗੀ। ਮੈਂ ਚਾਹੁੰਦਾ ਆ ਜਿੱਦਾਂ ਆਹ ਕਿਤਾਬ ਇਜ਼ should be read by everybody, because it ਜਿੱਦਾਂ ਨਿਊ ਇਨਫੋਰਮੇਸ਼ਨ ਇਹਦੇ ਵਿੱਚ ਕਿਤਾਬ ਵਿੱਚ ਹੈਗੀ ਆ। ਰਿਲੇਸ਼ਨਸ਼ਿਪ ਜਿੱਦਾਂ ਦੱਸਦੇ, ਜਿੱਦਾਂ ਕਦੇ ਜਿੱਦਾਂ ਹੋਰ ਆਮ ਲੋਕਾਂ ਨੇ ਜਿੱਦਾਂ ਡਿਸਕ੍ਰਾਈਬ ਨਹੀਂ ਕੀਤੀ। ਕਾਫੀ ਫੀਲਡ ਵਰਕ ਹੈਗੇ ਆ, ਨਿਊ ਪਿਕਚਰਸ ਕਿਤਾਬ ਦੇ ਵਿੱਚ ਹੈਗੇ ਆ, ਨਿਊ ਡਾਕੂਮੈਂਟਸ ਵੀ ਹੈਗੇ ਆ। ਸੋ ਇਟ ਇਜ਼ ਵੈਰੀ ਵੈਰੀ ਇੰਪੋਰਟੈਂਟ ਫॉर ਅਸ ਟੂ ਗੈਟ ਅ ਬੈਟਰ ਅੰਡਰਸਟੈਂਡਿੰਗ ਆਫ ਦ ਰਿਲੇਸ਼ਨਸ਼ਿਪ। ਸੋ ਇਹ ਕਿਤਾਬ ਦੇ ਵਿੱਚ ਜਿੱਦਾਂ ਕਾਫੀ ਜਿੱਦਾਂ 10 ਸਾਲ ਤੋਂ ਜ਼ਿਆਦਾ ਰਿਸਰਚ ਹੈਗੀ ਆ। ਸੋ ਮੈਂ ਸਾਰੇ ਸੰਗਤ ਨੂੰ ਕਹਿੰਦਾ ਜਿੱਦਾਂ ਜ਼ਰੂਰੀ ਤੁਸੀਂ ਇੱਕ ਵਾਰੀ ਜਿੱਦਾਂ ਕਿਤਾਬ ਪੜ੍ਹਨੀ ਆ। ਸੋ ਇਹਦੇ ਵਾਸਤੇ ਜਿੱਦਾਂ ਕੋਸ਼ਿਸ਼ ਕਰੋ ਨਿਊ ਇਨਫੋਰਮੇਸ਼ਨ ਸਮਝੋ ਜਿੱਦਾਂ ਇਹ ਕਿਤਾਬ ਪੜ੍ਹ ਕੇ। ਜੀ ਬਿਲਕੁਲ, ਤੁਹਾਡਾ ਬਹੁਤ ਧੰਨਵਾਦ ਗੁਰਿੰਦਰ ਸਿੰਘ ਜੀ। ਬਹੁਤ ਵਧੀਆ ਜਿਹੜੀ ਇੱਕ ਜ਼ਿੰਮੇਵਾਰੀ ਦਾ ਕੰਮ ਜਿਹੜਾ ਤੁਸੀਂ ਕਰ ਰਹੇ ਹੈਗੇ ਆ, ਸਿੱਖ ਇਤਿਹਾਸ ਨੂੰ ਸੰਭਾਲਣ ਦੇ ਵਿੱਚ ਜਿਹੜਾ ਤੁਹਾਡਾ ਯੋਗਦਾਨ ਹੈਗਾ ਬਹੁਤ ਹੀ ਵਧੀਆ ਹੈਗਾ। ਤੇ ਗੁਰਪ੍ਰੀਤ, ਲਾਸਟ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ? It has been really interesting to speak to Mr. Mann, and as Raman said, it's very important for everybody to know about their history. But I think more important is to know the true history. There are various sources available online, which don't have the correct facts available. So I think people rely upon the authors and writers to give them some true information about what had actually happened, along with something new to read about. And the book, the relationship between the Sikhs and the British, I think this new book has both aspects in it. It is coming up with new information about a lot of things that we didn't know about, and you have worked really hard to get all the facts right. So it has really been very interesting to speak to you, Mr. Mam. Thank you. ਸੋ ਬਹੁਤ ਧੰਨਵਾਦ ਜੀ ਜੀ। ਸੋ ਅਸੀਂ ਇੱਥੇ ਹੀ ਸ਼ੋਅ ਦੀ ਜਿਹੜੀ ਸਮਾਪਤੀ ਕਰਦੇ ਹਾਂ, ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਕੋਈ ਵੀ ਗੱਲਬਾਤ ਕਰਦੇ ਹੋਏ ਕੋਈ ਵੀ ਗਲਤੀ ਹੋ ਗਈ ਹੋਵੇ ਤਾਂ ਸਾਡੇ ਦਰਸ਼ਕਾਂ ਤੋਂ ਅਸੀਂ ਮਾਫੀ ਚਾਹੁੰਦੇ ਹਾਂ, ਤੇ ਇੱਥੇ ਫਤਿਹ ਬੁਲਾਉਣੇ ਆ ਜੀ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।